ਸਤਿ ਸ਼੍ਰੀ ਅਕਾਲ ਜੀ, ਟਾਂਡੀ ਮੰਗਤਾ ਬੋਲਦਾ ਮੈਂ। ਦੇਖੋ ਜੀ, ਆਹ ਤੁਹਾਨੂੰ ਪਤਾ ਵੀ ਫਸਲ ਬਾੜੀ ਕਿਹੜੀ ਆ? ਇਹ ਫਸਲ ਬਾੜੀ ਜਿੱਦਾਂ ਵੀ ਫੁੱਲ ਆ, ਇਹਨੂੰ ਡੋਡੇ ਕਹਿੰਦੇ ਆ, ਅਤੇ ਡੋਡੇ ਪਾ ਕੇ ਤਿਆਰ ਹੋ ਚੁੱਕੇ ਆ। ਤਾਂ ਇਸ ਕਰਕੇ ਇਹ ਫਸਲ ਅਮਲੀਆਂ ਲਈ ਬਹੁਤ ਯੋਗਦਾਨ ਆ। ਇਹ ਅਮਲੀ ਇਹਨੂੰ ਬਹੁਤ ਪੈਂਦੇ ਆ ਸਰਦੀ ਦੇ ਵਿੱਚ, ਖਾਸ ਕਰਕੇ ਇਹ ਜਿੱਦਾਂ ਵੀ ਅਮਲੀਆਂ ਦੇ ਹੱਥ ਦੇ ਵਿੱਚ ਜੇ ਹੋਵੇ ਤਾਂ ਉਹ ਕੰਧ ਟੱਪ ਕੇ ਤੁਹਾਡੇ ਡੋਡੇ ਪੱਟ ਕੇ ਲੈ ਸਕਦੇ। ਕਈਆਂ ਦੇ ਜਾੜੇ ਪੱਟੇ ਗਏ ਆ। ਸਰੀ ਦੇ ਵਿੱਚ ਬਹੁਤ ਫਸਲ ਜਿੱਦਾਂ ਵੀ ਇਹ ਬੜੇ ਪਿਆਰ ਦੇ ਨਾਲ ਲਾਉਣੀ ਪੈਂਦੀ ਆ, ਢੇਰ ਟੱਪਾ ਪਾਉਣਾ ਪੈਂਦਾ, ਟਰੱਕ ਸਟਾ ਲਓ ਜਾੜ ਦੇ ਪਿੱਛੇ, ਅਤੇ ਤੁਸੀਂ ਜਿੱਦਾਂ ਬੀਜ ਵੀ ਬੜਾ ਦੂਰੋਂ ਆਉਂਦਾ ਇਹ। ਇਸ ਕਰਕੇ ਮੈਂ ਕਹਿੰਦਾ ਵੀ ਇਸ ਫਸਲ ਦੇ ਉੱਤੇ ਵੀ ਚਾਨਣਾ ਪਾਉਣਾ ਚਾਹੀਦਾ। ਜਿਹੜਾ ਤਕਾਣਾ ਦਾ ਪ੍ਰੋਗਰਾਮ ਹੁੰਦਾ ਨਾ ਮੇਰਾ, ਤੁਹਾਨੂੰ ਪਤਾ ਹੀ ਆ ਵੀ ਆਹ ਲਿਫਾਫਾ ਖੋਲ੍ਹਣਾ ਪੈਂਦਾ। ਲਿਫਾਫੇ ਦੇ ਵਿੱਚ ਇਹ 15 ਜਿੱਦਾਂ ਵੀ 5 ਡਾਲਿਆਂ ਦੀ ਵੇਰ ਆ ਜਾਂਦੀ ਹੁੰਦੀ ਆ। ਅਤੇ ਮੈਂ ਟਕਾਲਾਂ ਨੂੰ ਜਿੱਦਾਂ ਵੀ ਕਹਿ ਲਓ ਵੀ ਕੰਮ ਕਾਰਾਂ ਦੇ ਉੱਤੇ ਵੀ ਹੈ, ਜਿਹੜਾ 2 ਡੋਡੇ ਖਾ ਲਓ ਤੁਸੀਂ ਅਤੇ ਸਾਰਾ ਦਿਨ ਵਧੀਆ ਨਿਕਲ ਜਾਂਦਾ। ਅਤੇ ਨਾਲ ਆਹ ਜਿੱਦਾਂ ਵੀ ਜੂਨੀਅਰ ਚਿਕਨ ਖਾ ਲਓ, ਸਸਤਾ ਸੌਦਾ ਆ ਇਹ। ਅਤੇ ਆਹ ਮੀਟ ਵਗੈਰਾ ਨਾ ਜਿਹੜਾ ਬੱਕਰਾ ਤੁਸੀਂ ਬਣਾਉਂਦੇ ਹਾਂ ਵੀ ਤਰੀ ਪੀ ਜਾਂਦੇ ਹਾਂ, ਉਹਦੇ ਨਾਲੋਂ ਆਹ ਚੀਜ਼ ਵਧੀਆ ਆ। ਜਿੱਦਾਂ ਵੀ ਆਹ ਜੂਨੀਅਰ ਚਿਕਨ ਆ, ਜਿੱਦਾਂ ਤੁਸੀਂ ਨਾਲ ਲੈ ਲਓ 20 ਦੇ, ਅਤੇ ਇਹ ਹੋ ਜਾਂਦਾ ਅਤੇ ਨਾਲ ਇਹ ਹੋ ਜਾਂਦਾ। ਅਤੇ ਬਾਕੀ ਬੇਨਤੀ ਆ ਵੀ 2 ਟੋਡੇ ਜਿਹੜੇ ਆ ਨਾ, ਤੁਹਾਨੂੰ ਸਾਰਾ ਦਿਨ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਦਿੰਦੇ ਆ। ਤਾਂ ਇਸ ਕਰਕੇ ਮੈਂ ਕਹਿੰਦਾ ਵੀ ਆਹ ਜਿੰਨੇ ਵੀ ਮੇਰੇ ਆਹ ਟੈਕਸੀ ਵੀਰ ਆ, ਟਰੱਕ ਦਾ ਭਰਾ ਆ, ਇਹ ਪੈਨਸਲ ਲੈਂਦੇ, ਕਹਿੰਦੇ ਸੋਨੇ ਨਾਲ ਮਹਿੰਗਾ ਸੌਦਾ ਆ ਫੀਮ ਦਾ, ਵੀ ਜਿੱਦਾਂ 225 ਡਾਲੇ ਆ ਸੋਨੇ ਦਾ ਰੇਟ, ਜਾਂ ਸੋਨੇ ਦਾ 425 ਤੋਲਾ ਆ, ਅਤੇ ਇਹ ਤੋਲਾ ਜਿਹੜੀ ਆ ਫੀਮ ਉਹ ਜ਼ਿਆਦਾ ਮਿਲਦੀ ਆ, ਜਿੱਦਾਂ ਉਹ ਤੋਂ 50 ਡਾਲੇ ਹੋਰ ਰੱਖ ਲਓ, 125 ਦੇ ਵਿੱਚ ਫੀਮ ਆਉਂਦੀ ਆ। ਤੁਸੀਂ ਪੈਨਸਲ ਲੈਂਦੇ ਆ 250 ਦੀ ਜਾਂ 225 ਦੀ, ਆ ਘਰ ਦੇ ਵਿੱਚ ਤੁਸੀਂ ਗਾਰਡਨ ਦੇ ਵਿੱਚ ਬੀਜ ਲਓ ਇਹ, ਅਤੇ ਆਰਾਮ ਦੇ ਨਾਲ ਆਪਣਾ ਇੱਕ ਬੂਟੇ ਨੂੰ, ਮੈਂ ਤਾਂ ਸੰਘਣੇ ਬੀਜ ਲੈ, ਅਤੇ ਇੱਕ ਬੂਟੇ ਨੂੰ ਆਰਾਮ ਦੇ ਨਾਲ ਮੇਰੇ ਜਿੱਦਾਂ ਵੀ 10 ਜਿੱਦਾਂ ਡੋਡੇ ਲੱਗੇ ਹੋ ਆ, ਜਿੱਦਾਂ ਵੀ ਚੋਰੀ ਨਾ ਕਰਨ। ਅਮਲੀਆਂ ਨੂੰ ਬੇਨਤੀ ਆ, ਬੇਨਤੀ ਵੀ ਕੀਤੀ ਜਾਂਦੀ ਆ ਕਿ ਚੋਰੀ ਦਾ ਮਾਲ ਨਾ ਖਾਓ, ਪੁੱਛ ਕੇ ਖਾ ਲਓ, ਪੱਟ ਕੇ ਨਾ ਕਿਸੇ ਦਾ ਜਾੜਾ ਖੋਲੋ। ਤਾਂ ਇਸ ਕਰਕੇ ਮੈਂ ਕਹਿੰਦਾ ਬਈ ਇਹ ਟੈਕਸੀ ਵਾਲਿਆਂ ਨੂੰ ਜਾਂ ਇਹ ਮਹਿੰਗਾ ਸੌਦਾ ਨਾ ਤੁਸੀਂ ਖਾਓ, ਟੈਕਸੀ ਇੱਦਾਂ ਨਾ ਚਲਾਓ। ਟੈਕਸੀ ਚਲਾਉਣੀ ਆ ਤਾਂ ਦੋਵਾਂ ਟੋਡਿਆਂ 'ਤੇ ਚਲਾ ਲਓ, ਅਤੇ ਕਮਾਈ ਵੀ ਤੁਸੀਂ ਜਿੱਦਾਂ ਵੀ ਜਿੱਦਾਂ ਕਰਦੇ ਆ ਤੁਹਾਨੂੰ ਪਤਾ ਹੀ ਆ ਵੀ ਟੈਕਸ ਤੁਸੀਂ ਨਹੀਂ ਦੇਣਾ, ਜਿੰਮਾਂ 'ਚ ਨਿਆਣੇ ਜਾਂਦੇ ਆ, ਅਤੇ ਆਰਾਮ ਦੇ ਨਾਲ ਤੁਸੀਂ 2-2, 4-4 ਘਰ ਬਣਾਇਓ ਆ ਟੈਕਸੀ ਸਿਰ 'ਤੇ, ਬਿਜਨਸ ਸਿਰ 'ਤੇ, ਫੀਮਾਂ ਖਾ ਖਾ ਕੇ ਤੁਸੀਂ ਜਿੱਦਾਂ ਵਾਧੂ ਘੰਟੇ ਲਾਇਓ ਆ, 16-16 ਘੰਟੇ, ਇਹ 16 ਘੰਟੇ ਕੱਢ ਜਾਂਦਾ ਡੋਡਾ, ਅਤੇ ਟੈਕਸ ਉਹ ਤੁਸੀਂ 225 ਦਾ ਮਾਲ ਲਿਆਉਣਾ ਪੈਨਸਲ, ਘਰ ਵਾਲੀਆਂ ਨੂੰ ਤੁਸੀਂ ਪਤਾ ਨਹੀਂ ਲੱਗਣ ਦੇਣਾ। ਇਸ ਕਰਕੇ ਆਹ ਸਸਤਾ ਸੌਦਾ ਆ, ਇਹ ਆਪਣੀਆਂ ਗਾਰਡਨਾਂ 'ਤੇ ਬੀਜ ਲਿਆ, ਮੈਂ ਤਾਂ ਫਾਇਦਾ ਕਰਦਾ ਤੁਹਾਡੇ ਲਈ। ਬੇਈਮਾਨੀ ਤਾਂ ਜ਼ਰੂਰ ਤੁਸੀਂ ਕਰਦੇ ਟੈਕਸੀ ਭਰਾ, ਪਰ ਟਰੱਕਾਂ ਵਾਲਿਆਂ ਨੂੰ ਬੇਨਤੀ ਆ
ਵੀ ਇਹ ਬੰਦੇ ਖੁੱਲ੍ਹੇ ਦਿਲ ਦੇ ਹੁੰਦੇ ਆ। ਇਹ ਜਦੋਂ ਮੰਗਤਿਆਂ ਬੰਦਿਆਂ ਨੂੰ ਜਾਂ ਹੋਰ ਬੰਦਿਆਂ ਨੂੰ ਇਹ ਟੱਕਰਦੇ ਆ ਤਾਂ ਨਜ਼ਾਰੇ ਲਿਆਉਂਦੇ ਇੱਕ ਵਾਰੀ। ਆਹ ਮੈਨੂੰ ਤਾਂ ਕਹਿੰਦੇ ਆ ਟਾਂਡੀ ਆਹ ਬੀਅਰ ਬੂਅਰ ਛੱਡ ਤੂੰ ਕਰਾਉਣ ਪੀ, ਅਤੇ ਬੋਤਲ ਲਿਆ ਕੇ ਦੇਂਦੇ ਆ, ਜਿੱਦਾਂ ਕਹਿ ਲਓ ਵੀ ਪੂਰੀ ਸੇਵਾ ਕਰਦੇ ਬੰਦੇ ਦੀ। ਇਹਨਾਂ ਦੇ ਖੁੱਲ੍ਹੇ ਦਿਲ ਆ, ਖੁੱਲ੍ਹੇ ਖਰਚੇ ਆ। ਤਾਂ ਇਹਨਾਂ ਨੂੰ ਵੀ ਬੇਨਤੀ ਆ ਵੀ ਥੋੜ੍ਹੀ ਜਿਹੀ ਤੁਸੀਂ ਵੀ ਕੰਜੂਸੀ ਕਰ ਲਿਆ ਕਰੋ ਟੈਕਸੀ ਵਾਲਿਆਂ ਵਾਂਗ, ਤਾਂ ਤੁਸੀਂ ਵੀ ਚੰਗੇ ਰਹੋਗੇ। ਤੁਸੀਂ ਵੀ ਗਾਰਡਨਾਂ ਦੇ ਵਿੱਚ ਆਪਣੇ ਘਰ ਵਾਲੀਆਂ ਨੂੰ ਔਰਤਾਂ ਨੂੰ ਕਿਹਾ ਕਰੋ ਪਾਣੀ ਦੋ ਵੇਲੇ ਦੇਣਾ ਹੁੰਦਾ, ਅਤੇ ਗਾਰਡਨ ਦੇ ਵਿੱਚ 20-25 ਬੂਟੇ ਲਾ ਲਓ। ਅਤੇ ਨਾਲੇ ਇੱਕ ਮਿਸਟਰ ਨੇ ਵੀ ਗੋਰੀ ਨੇ ਕਿਹਾ ਵੀ ਤੁਸੀਂ ਬੀਜ ਸਕਦੇ ਹਾਂ ਫੁੱਲਾਂ ਵਾਸਤੇ, ਅਤੇ ਜੇ ਚੀਰਾ ਦਿੰਦੇ ਹਾਂ ਤਾਂ ਤੁਸੀਂ ਅਨਲੀਗਲ ਕੰਮ ਕਰਦੇ ਹਾਂ, ਚੀਰਾ ਨਹੀਂ ਤੁਸੀਂ ਦੇ ਸਕਦੇ, ਫਿਰ ਪੁਲਿਸ ਵਾਲੇ ਪੱਟ ਜਾਂਦੇ ਆ। ਅਤੇ ਫੁੱਲਾਂ ਦੀ ਖੇਤੀ ਬਹੁਤ ਸੋਹਣੀ ਆ ਇਹ, ਅਤੇ ਖੇਤੀ ਕਾਮਯਾਬ ਆ, ਫਸ ਕੇ ਫਸਲ ਤਿਆਰ ਹੋ ਗਈ ਆ। ਇਹ ਫਸਲ ਜਿਹੜੀ ਆ ਨਾ 15 ਦਿਨ ਆ, ਜਿੱਦਾਂ ਹੁਣ ਆਹ ਫੁੱਲ ਆ, ਆਹ ਫੁੱਲ ਖਿਲਿਆ ਆ, ਇਹ ਤੋਂ ਬਾਅਦ ਆ ਡੋਡਾ ਦੇ ਵਿੱਚੋਂ ਨਿਕਲਣਾ, ਡੋਡੇ ਤੋਂ ਬਾਅਦ 15 ਦਿਨ ਲੱਗਣੇ ਡੋਡੇ ਨੂੰ ਪੱਕਣ ਲਈ, ਕਈ ਵਾਰੀ ਕੱਚੇ ਹੀ ਰਹਿ ਜਾਂਦੇ ਆ, ਅਤੇ ਉਹ ਨਹੀਂ ਉਹ ਡੋਡਾ ਫਿਰ ਮੋਟਾ ਹੋ ਜਾਂਦਾ। ਇਸ ਕਰਕੇ ਕਹਿੰਦਾ ਬੇਨਤੀ ਆ ਸਾਰੇ, ਜਿੱਦਾਂ ਵੀ ਕਹਿ ਲਓ ਵੀ ਆਪਣਾ ਨਜ਼ਾਰਾ ਲਵੋ, ਟੈਕਸੀ ਵੀ ਭਰਾ ਕਰੋ। ਇਹ ਮੂਵੀ ਵੱਧ ਤੋਂ ਵੱਧ ਤੁਸੀਂ ਨਾ ਕੋਸ਼ਿਸ਼ ਕਰਨੀ ਸ਼ੇਅਰ ਕਰਨ ਦੀ, ਮੈਂ ਕਦੀ ਕਹਿੰਦਾ ਨਹੀਂ ਹੁੰਦਾ, ਪਰ ਵਟਸਐਪ ਅੱਜ ਕੱਲ੍ਹ ਚੀਟਿੰਗ ਬਹੁਤ ਚੱਲਦੀ ਆ, ਵਟਸਐਪ ਦੇ ਨਾਲ ਮੇਰੇ ਜਿਹੜੇ ਲੋਕ ਜੁੜੇ ਹੋ ਨਾ ਉਹੋ ਹੀ ਉੱਥੇ ਆਪਣੀ ਦੇਖ ਕੇ ਕੱਟ ਦਿੰਦੇ ਆ, ਵੀਰ ਜੀ ਤੁਸੀਂ ਮੇਰੇ ਨਾਲ ਜੁੜੇ ਹੋ ਆ, ਤੁਸੀਂ ਗਾਂਹ ਪਾਇਓ, ਦੋਵਾਂ ਨੂੰ ਹੀ ਪਾ ਦਿਓ ਤੁਸੀਂ। ਅਤੇ ਇਸ ਕਰਕੇ ਵੀ ਤੁਹਾਡੀ ਵੀ ਕਾਮਯਾਬੀ, ਮੇਰੀ ਵੀ ਕਾਮਯਾਬੀ, ਟੈਕਸੀ ਵਾਲਿਆਂ ਦੀ ਵੀ ਕਾਮਯਾਬੀ, ਟਰੱਕਾਂ ਬੀਨਾਂ ਦੀ ਵੀ ਕਾਮਯਾਬੀ ਆ। ਆਹ ਦੇਖ ਲਓ ਮੈਂ ਅਜੇ ਖੋਲ੍ਹਣ ਹੀ ਲੱਗਾ, ਅਜੇ 6 ਵਜੇ ਆ, ਅਤੇ ਬੀਅਰ ਆ, ਆਪਾਂ ਤਾਂ ਇੱਦੇ ਨਜ਼ਾਰੇ ਲੈ ਲਈਦੇ ਆ। ਅਤੇ ਆਹ ਜਿਹੜਾ ਬਰਗਰ ਆ, ਆਹ ਦੇ ਹੁਣ ਮੈਂ ਡੰਡੀ ਵੱਢਣੀ ਇਹਦੀ, ਨਜ਼ਾਰਾ ਆ ਜਾਂਦਾ ਹੈਂ। ਮੂਵੀ ਮੇਰੀ ਜੂ ਥੋੜ੍ਹੀ ਲੰਬੀ ਕਰ ਲਈ ਆ ਮੈਂ, ਸ਼ੇਅਰ ਕਰਿਓ ਟੈਕਸੀ ਵਾਲਿਆਂ ਅਤੇ ਟਰੱਕਾਂ ਵਾਲਿਆਂ ਨੂੰ ਜ਼ਰੂਰ ਪਹੁੰਚਾਇਓ। ਕਈ ਹਾਈਵੇ 'ਤੇ ਲੋਕ ਹੁੰਦੇ ਆ, ਉਹਨਾਂ ਨੂੰ ਕਰਨ ਨੂੰ ਕੁਛ ਨਹੀਂ ਹੁੰਦਾ, ਕਦੀ ਕਿਸੇ ਨੂੰ ਫੋਨ ਲਾਉਂਦੇ ਕਿਸੇ ਨੂੰ, ਤੁਸੀਂ 4 ਮਿੰਟ 4 ਮਿੰਟ ਟਾਂਡੀ ਮੰਗਤੇ ਦੀ ਮੂਵੀ ਦੇਖ ਲਓ, ਮੇਰੀ ਫਸਲ ਬਾੜੀ ਦੇਖ ਲਓ, ਇਹੀ ਬਹੁਤ ਹੁੰਦੀ ਆ। ਓਕੇ ਜੀ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ, ਮੈਂ ਬਹੁਤ ਚਿਰਾਂ ਬਾਅਦ ਕਹਿਣ ਲੱਗਾ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਨਹੀਂ ਤਾਂ ਮੈਂ ਕਹਿੰਦਾ ਨਹੀਂ ਹੁੰਦਾ। ਬਾਕੀ ਤੁਹਾਡੀ ਮਰਜ਼ੀ ਆ, ਜਿਹੜਾ ਬੰਦਾ ਨਾ ਸ਼ੇਅਰ ਕਰੂਗਾ, ਟੈਕਸੀ ਵਾਲਾ ਜਾਂ ਟਰੱਕ ਵਾਲਾ, ਉਹਦਾ ਵਾਕਿਆ ਹੀ ਐਕਸੀਡੈਂਟ ਤਾਂ ਜ਼ਰੂਰ ਹੋਊਗਾ ਜੀ। ਸਤਿ ਸ਼੍ਰੀ ਅਕਾਲ ਜੀ।